ਪੰਜਾਬ ਦੇ ਜਲੰਧਰ ਤੋਂ ਦੁਖਦਾਈ ਖਬਰ ਆ ਰਹੀ ਹੈ। ਐਤਵਾਰ ਸਵੇਰੇ ਰਾਮਾ ਮੰਡੀ ਫਲਾਈਓਵਰ ਤੇ ਇੱਕ ਵੱਡਾ ਹਾਦਸਾ ਹੋ ਗਿਆ। ਫਲਾਈਓਵਰ ਤੋਂ ਬੇਕਾਬੂ ਹੋ ਕੇ ਕਾਰ ਨੀਚੇ ਡਿੱਗ ਗਈ, ਜਿਸ ਕਾਰਨ ਸੰਤ ਨਿਰੰਕਾਰੀ ਮੰਡਲ ਦੀ ਪਰਾਗਪੁਰ ਸ਼ਾਖਾ ਦੇ ਕਨਵੀਨਰ ਵਿਵੇਕ ਚੌਧਰੀ ਦੀ ਮੌਤ ਹੋ ਗਈ, ਜਦਕਿ ਉਸਦਾ ਪਰਿਵਾਰ ਜ਼ਖਮੀ ਹੋ ਗਿਆ। ਵਿਵੇਕ ਚੌਧਰੀ ਆਪਣੀ ਪਤਨੀ ਤੇ ਬੱਚਿਆਂ ਨਾਲ KMB ਕਾਲਜ ਦੇ ਨੇੜੇ ਤੋਂ ਪਰਾਗਪੁਰ ਜਾ ਰਹੇ ਸਨ। ਵਿਵੇਕ ਖੁਦ ਕਾਰ ਚਲਾ ਰਿਹਾ ਸੀ, ਫਲਾਈਓਵਰ ਤੋਂ ਬੇਕਾਬੂ ਹੋ ਕੇ ਕਾਰ ਨੀਚੇ ਪਲਟ ਗਈ, ਜਿਸ ਕਾਰਨ ਵਿਵੇਕ ਦੀ ਮੌਤ ਹੋ ਗਈ। ਬਿਊਰੋ ਰਿਪੋਰਟ HSN ਨਿਊਜ਼। ਜੀ ਸਰ, ਹਾਂਜੀ ਸਰ, ਜਿਹੜਾ ਰਾਮਾ ਮੰਡੀ ਦਾ ਐਕਸੀਡੈਂਟ ਹੈ ਉਹਦੇ ਬਾਰੇ ਦੱਸੋ। ਰਾਮਾ ਮੰਡੀ ਜਿਹੜਾ ਐਕਸੀਡੈਂਟ ਹੋਇਆ, ਇਹ ਜਲੰਧਰ ਤੋਂ ਫਗਵਾੜਾ ਰੋਡ ਫਗਵਾੜਾ ਸਾਈਡ ਨੂੰ ਕਾਰ ਜਾ ਰਹੀ ਸੀ, PV08 ਨੰਬਰ ਆ ਜਾਊਗਾ, PV08 EC1174 ਕੁਇਟ ਕਾਰ ਸੀ। ਠੀਕ ਹੈ ਜੀ, ਕੁਇਟ ਕਾਰ ਸੀ। ਇਸ ਕਾਰ ਨੂੰ ਚਲਾ ਰਿਹਾ ਸੀ ਵਿਵੇਕ ਚੌਧਰੀ ਸਨ ਆਫ ਜਗਿੰਦਰਪਾਲ, ਵਾਸੀ ਹੈਗਾ ਭਰਾਪੁਰ ਦਾ, ਨਾਲ ਇਹਦੇ ਪਰਿਵਾਰਕ ਮੈਂਬਰ 4 ਹੋਰ ਸੀ। ਕੀ ਨਾਂ ਆ ਪਰਿਵਾਰਕ ਮੈਂਬਰਾਂ ਦੇ? ਇਹਨਾਂ ਦੇ ਨਾਮ ਹੈਗੇ ਜੀ, ਇਹਦੀ ਵਾਈਫ ਸੀਗੀ ਜੀ, ਇੱਕ ਪ੍ਰਵੀਨ ਕੁਮਾਰੀ, ਠੀਕ ਹੈ ਜੀ, ਇੱਕ ਇਹਦੀ ਭਤੀਜੀ ਸੀ ਸੁਦੀਕਸ਼ਾ, ਅਤੇ ਇੱਕ ਇਹਦੀ ਬੇਟੀ ਸੀ ਨਵਦੀਸ਼, ਬੇਟਾ ਨਵਦੀਸ਼, ਅਤੇ ਦੂਜੀ ਬੇਟੀ ਸੁਵਿਤਾ। ਸਰ, ਸਾਰੇ ਬੰਦੇ ਠੀਕ ਨੇ? ਹਾਂ, ਬਸ ਨਹੀਂ, ਆਹ ਜਿਹੜਾ ਡਰਾਈਵਰ ਸੀਗਾ, ਡਰਾਈਵਿੰਗ ਕਰ ਚਲਾ ਰਿਹਾ ਸੀ, ਜਿਹੜਾ ਕਾਰ ਡਰਾਈਵ ਕਰ ਰਿਹਾ ਸੀ, ਵਿਵੇਕ ਚੌਧਰੀ ਦੀ ਡੈਥ ਹੋ ਗਈ ਜੀ। ਕਿੰਨੀ ਕੁ ਉਮਰ ਸੀ ਸਰ ਇਹਨਾਂ ਦੀ? ਇਹਨਾਂ ਦੀ 48 ਈਅਰਸ ਓਲਡ। ਕੀ ਕਾਰਵਾਈ ਕਰ ਰਹੇ ਹੋ? ਕਾਰਵਾਈ ਇੱਦਾਂ ਜੀ, ਇਹ ਇਹਨਾਂ ਦਾ ਭਰਾ ਵੀ ਨਾਲ ਸੀਗਾ, ਇੱਕ ਪਿੱਛੇ ਆ ਰਿਹਾ ਸੀਗਾ, ਉਹ ਕਹਿੰਦੇ ਕਿ ਇਹ ਜਿਹੜੀ ਹੈਗੀ ਆ ਘਟਨਾ, ਕਿਸੇ ਵਿੱਚ ਕਿਸੇ ਨਾਲ ਐਕਸੀਡੈਂਟ ਨਹੀਂ ਹੋਇਆ ਹੈਗਾ, ਇਹਦੀ ਜਿਹੜੀ ਗੱਡੀ ਆ ਇਹ ਮਿਸਬੈਲੈਂਸ ਹੋ ਗਈ, ਜਿਹੜੇ ਰੇਲਿੰਗ ਲੱਗੀ ਨਾ ਰੋਡ ਦੇ ਉੱਤੇ, GD ਰੋਡ ਦੇ ਉੱਤੇ ਰੇਲਿੰਗ ਲੱਗੀ, ਅਤੇ ਰੇਲਿੰਗ ਵਿੱਚ ਕਾਰ ਵੱਜੀ, ਕਾਰ ਵੱਜਣ ਤੋਂ ਬਾਅਦ ਇਹ ਪਲਟ ਗਈ ਕਾਰ। ਅਤੇ ਸਰ, ਬਾਕੀ ਬੰਦੇ ਸਰ ਕੀ ਦਮ ਠੀਕ? ਬਾਕੀ ਸਾਰੇ ਬੰਦੇ ਠੀਕ ਆ ਸਰ। ਕਿੱਥੇ ਦਾਖਲ ਹੈਗੇ? ਜੋਲ ਹੋਸਪਿਟਲ ਜਲੰਧਰ ਦਾਖਲ ਹੈ।